ਦੇਸ਼ ਹੀ ਨਹੀਂ ਕਿਸਾਨਾਂ ਦਾ ਦਰਦ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਨੇ ਵੀ ਮਹਿਸੂਸ ਕੀਤਾ, ਜਿਸ ਦੇ ਤਹਿਤ ਕੈਲਗਰੀ ਵਿਖੇ ਮੋਦੀ ਸਰਕਾਰ ਦਾ ਵਿਰੋਧ ਵੇਖਣ ਨੂੰ ਮਿਲਿਆ। ਕੈਲਗਰੀ ਪ੍ਰੋਗਰੈਸਿਵ ਕਲਚਰ ਐਸੋਸੀਏਸ਼ਨ ਅਤੇ ਸਿੱਖ ਵਿਰਸਾ ਇੰਟਰਨੈਸ਼ਨਲ ਵੱਲੋਂ ਭਾਰਤੀ ਕਿਸਾਨਾਂ ਦੇ ਹੱਕ ਵਿੱਚ ਖੜ੍ਹੇ ਹੋਣ ਦਾ ਸਬੂਤ ਦਿੰਦੇ ਹੋਏ ਕੈਲਗਰੀ ਵਿਖੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਭਾਰਤ ਸਰਕਾਰ ਵਿਰੋਧ ਰੋਸ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਭਾਰਤ ਸਰਕਾਰ ਵੱਲੋਂ ਕਿਸਾਨੀ ਵਿਰੋਧੀ ਪਾਸ ਕੀਤੇ ਗਏ 3 ਨਵੇਂ ਖੇਤੀ ਆਰਡੀਨੈਂਸਾਂ ਵਿਰੋਧ ਡਟ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਮਾਸਟਰ ਭਜਨ ਸਿੰਘ ਨੇ ਕਿਹਾ ਕਿ ਕਿਸਾਨ ਦੀ ਏਕਤਾ ਨੂੰ ਦੇਖਦਿਆਂ ਬਾਦਲ ਪਰਿਵਾਰ ਅਤੇ ਕੈਪਟਨ ਸਿਆਸੀ ਰੋਟੀਆਂ ਸੇਕ ਰਹੇ ਹਨ ਅਤੇ ਇਸ ਮੌਕੇ ਕਵਿਤਰੀ ਸੁਰਿੰਦਰ ਗੀਤ ਵੱਲੋਂ ਆਪਣੀ ਕਵਿਤਾ ਵੀ ਸੁਣਾਈ ਗਈ ਅਤੇ ਇਸ ਮੌਕੇ ਬੱਚਿਆਂ ਵੱਲੋਂ ਪਗੜੀ ਸੰਭਾਲ ਜੱਟਾ ਗੀਤ ਨਾਲ ਆਪਣੀ ਹਾਜ਼ਰੀ ਲਗਵਾਈ ਗਈ। ਇਸ ਸਮੇਂ ਪ੍ਰੋਗਰੈਸਿਵ ਕਲਾ ਮੰਚ ਵੱਲੋਂ ਕੋਰੀਓਗ੍ਰਾਫੀ ਉੱਠ ਜਾਗ ਪੰਜਾਬ ਸਿਆਂ ਪੇਸ਼ ਕੀਤੀ ਗਈ, ਜਿਸ ਦੀ ਮੌਜੂਦ ਲੋਕਾਂ ਨੇ ਕਾਫ਼ੀ ਸਰਾਹਨਾ ਕੀਤੀ ਅਤੇ ਆਖਰ ਵਿੱਚ ਹਰਚਰਨ ਸਿੰਘ ਪਰਹਾਰ ਨੇ ਆਏ ਪਤਵੰਤ ਸੱਜਣਾਂ ਦਾ ਧੰਨਵਾਦ ਵੀ ਕੀਤਾ। ਅੱਜ ਕੈਲਗਰੀ ਦੇ ਵਿੱਚ ਪ੍ਰੋਗਰੈਸਿਵ ਕਲਚਰਲ ਐਸੋਸੀਏਸ਼ਨ ਅਤੇ ਸਿੱਖ ਵਿਰਸਾ ਇੰਟਰਨੈਸ਼ਨਲ ਵੱਲੋਂ ਜੋ ਇੰਡੀਆ ਦੇ ਵਿੱਚ 3 ਆਰਡੀਨੈਂਸ ਪਾਸ ਹੋਏ ਫਾਰਮਰਸ ਐਕਟ ਦੇ ਅੰਡਰ ਅਤੇ ਜਿਹੜੇ ਕਿਸਾਨ ਵਿਰੋਧੀ ਬਿੱਲ ਪੇਸ਼ ਹੋਏ ਆ ਉਹਨਾਂ ਦੇ ਬਾਰੇ ਆਪਾਂ ਇੱਥੇ ਪ੍ਰੋਟੈਸਟ ਰੈਲੀ ਕਰ ਰਹੇ ਹਾਂ ਅਤੇ ਜਿਹੜੇ ਕਿਸਾਨ ਇੰਡੀਆ ਦੇ ਵਿੱਚ ਸੰਘਰਸ਼ ਕਰ ਰਹੇ ਆ ਅਤੇ ਜਥੇਬੰਦੀਆਂ ਸੰਘਰਸ਼ ਕਰ ਰਹੀਆਂ ਉਹਨਾਂ ਦਾ ਅਸੀਂ ਸਮਰਥਨ ਕਰ ਰਹੇ ਹਾਂ ਅਤੇ ਉਹਨਾਂ ਦੇ ਸਮਰਥਨ ਦੇ ਲਈ ਆਪਾਂ ਅੱਜ ਦੀ ਇਹ ਰੈਲੀ ਕਰ ਰਹੇ ਹਾਂ ਅਤੇ ਬਹੁਤ ਸਾਰੇ ਲੋਕ ਇੱਥੇ ਪਹੁੰਚੇ ਹੋ ਆ, ਤੁਸੀਂ ਪਿੱਛੇ ਦੇਖ ਰਹੇ ਹਾਂ ਅਤੇ ਉਹਨਾਂ ਸਾਰਿਆਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਤੇ ਅਸੀਂ ਜਿੱਥੇ ਇਹਨਾਂ ਬਿੱਲਾਂ ਦਾ ਵਿਰੋਧ ਕਰਦੇ ਹਾਂ ਅਤੇ ਉੱਥੇ ਇਹ ਮੰਗ ਕਰਦੇ ਹਾਂ ਕਿ ਇਹ ਸਾਰੇ ਬਿੱਲ ਵਾਪਸ ਲੈ ਜਾਣ ਅਤੇ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ। ਪੌਣੇ 'ਚ ਦੋ ਡੰਗ ਦੀ ਰੋਟੀ ਬਣ, ਪੌਣੇ 'ਚ ਦੋ ਡੰਗ ਦੀ ਰੋਟੀ ਬਣ, ਡੱਬੀਆਂ ਵਾਲਾ ਧੋਤਾ ਪਰਨਾ ਫੜਾਉਂਦਿਆਂ ਧੀ ਬੋਲੀ, ਬਾਪੂ ਇਸ ਵਾਰ ਤੂੰ ਧਰਨੇ 'ਚ ਇਕੱਲਾ ਨਹੀਂ ਜਾਵੇਂਗਾ, ਬਾਪੂ ਇਸ ਵਾਰ ਤੂੰ ਧਰਨੇ 'ਚ ਇਕੱਲਾ ਨਹੀਂ ਜਾਵੇਂਗਾ, ਮੈਂ ਵੀ ਤੇਰੇ ਨਾਲ ਜਾਵਾਂਗੀ, ਤੇਰੀ ਆਵਾਜ਼ 'ਚ ਆਪਣੀ ਆਵਾਜ਼ ਰਲਾਵਾਂਗੀ, ਤੇਰੇ ਪਿੰਡੇ 'ਤੇ ਵਰੀਆਂ ਡਾਂਗਾਂ, ਤੇਰੇ ਪਿੰਡੇ 'ਤੇ ਵਰੀਆਂ ਡਾਂਗਾਂ ਅਤੇ ਤੇਰੀ ਰੂਹ ਨਾਲ ਖੇਡੀਆਂ ਗਈਆਂ ਮਕਾਰੂ ਖੇਡਾਂ ਦੀ ਪੀੜਾ ਤੇਰੇ ਨਾਲ ਵੰਡਾਵਾਂਗੀ, ਤੇਰੇ ਪਿੰਡੇ 'ਤੇ ਵਰੀਆਂ ਡਾਂਗਾਂ ਅਤੇ ਤੇਰੀ ਰੂਹ ਨਾਲ ਖੇਡੀਆਂ ਗਈਆਂ ਮਕਾਰੀ ਖੇਡਾਂ ਦੀ ਪੀੜਾ ਤੇਰੇ ਨਾਲ ਵੰਡਾਵਾਂਗੀ, ਬਾਪੂ ਤੂੰ ਬਹੁਤ ਭੋਲਾ ਏ, ਬਾਪੂ ਤੂੰ ਬਹੁਤ ਭੋਲਾ ਏ, ਹਰ ਵਾਰ ਮੀਸ ਨੇ ਲੀਡਰਾਂ ਦੇ ਭਾਸ਼ਣਾਂ 'ਤੇ ਯਕੀਨ ਕਰ ਲੈਣਾ,